ਤੇਰੀ ਯਾ ਹਰਾ ਤੇਰੀ ਮਰਜ਼ੀ, ਤੇਰੀ ਮਰਜ਼ੀ ਦੇ ਇਲਾਵਾ ਮੈਂ ਕਰਦਾ ਵੀ ਨਹੀਂ। ਹਾਂ ਅੱਲਾ ਜਾਣਦਾ ਕਰੀਮ ਨਾ ਨਾ ਹੁੰਦਾ, ਮੈਂ ਕੰਧਾਂ 'ਚ ਟੱਕਰਾਂ ਮਾਰਨੀਆਂ ਸੀ। ਕਰੀਮ ਜੂਆ ਤੇ ਉਧਰ ਲੋਸ਼ਨ ਦੀ ਕੀ ਲੋੜ? ਤੇਰਾ ਵਿਆਹ ਮੈਂ ਕਰਨਾ, ਸਮਝ ਆਈ ਕਿ ਨਹੀਂ? ਕੀ ਹੋਇਆ? ਖੈਰ ਆ ਤਿੰਨਾਂ ਸਟੈਪਾਂ ਹੀ ਪੂਰਾ ਲਾਹੌਰ ਫਿਰ ਲੈਂਦਾ। ਇਹ ਬਗਾਰ ਚਿੱਟਾ ਕੌਣ? ਭਾਕਰੀਮ ਤੂੰ ਛੱਡ ਦੇ, ਭਾਕਰੀਮ ਪਹਿਲੀ ਵਾਰੀ ਸਾਡੇ ਘਰ ਆਇਆ ਤੇ ਅੰਦਰੋਂ ਡਾਂਗਾ ਕੱਢੋ ਯਾਰ, ਬਾਹਰੋਂ ਦੇਗ ਚੁੱਕ ਕੇ ਲਿਆਉਣੀ ਯਾਰ। ਲੇਕਿਨ ਕੁੜੀਆਂ ਪਹਿਲੇ, ਮੈਂ ਖੜਕਾਵ ਜਾ ਕੇ ਚੈੱਕ ਕਰਾਂਗਾ। ਤੁਸੀਂ ਜਾਓ ਆਪਣਾ ਅੰਦਰ, ਮੈਂ ਕਰੀਮ ਦੇ ਨਾਲ ਮਸ਼ਵਰਾ ਕਰਕੇ ਤੁਹਾਨੂੰ ਦੱਸ ਦਿੰਦਾ। ਐਸਾ ਬਗਾਰਤ ਆ, ਤੇਰਾ ਰਿਸ਼ਤਾ ਮੈਂ ਕਰਵਾਊਂਗਾ। ਯਾਰ ਤੂੰ ਇਦੋਂ ਦਾ ਨਹੀਂ ਕਰਾਇਆ, ਇੰਨੀ ਦੇਰ ਦਾ ਨਹੀਂ ਕਰਾਇਆ, ਹੁਣ ਜੇ ਅਸੀਂ ਰਿਸ਼ਤਾ ਲੱਭਿਆ ਤੇ ਮੈਂ ਕਰਾਵਾਂਗਾ। ਇਹਨੂੰ ਖਰਾਬ ਕਰਨ ਵਾਲਾ ਤੂੰ ਆ ਯਾਰ, ਮਹਿਮਾਨ ਆ। ਕਰੀਮ ਆ, ਕਰੀਮ ਆ, ਤੂੰ ਭੁੱਲ ਗਿਆ ਵੀ ਤੂੰ ਲੰਗੜਾ? ਅੱਛਾ ਭਾਈ ਨੇ ਵੀ ਭੁੱਲ ਗਿਆ ਜੇ, ਆਇਆ ਇਸ ਲੱਤ ਨਾਲ ਸੀਗਾ ਤੇ ਹੁਣ ਤੂੰ ਇਸ ਨਾਲ ਲਿਆ। ਤੇਰੀ ਜ਼ਿੰਦਗੀ ਦੇ ਕਿਤੇ ਥੋੜਾ ਜਿਹਾ ਮਟੀਰੀਅਲ ਚ ਬਹੁਤ ਬਗੈਰਤ ਹੈ। ਤੂੰ ਕਹਿੰਦਾ ਮੇਰੀ ਬਾਹ ਨਹੀਂ ਸੀ ਸਾਲੇ, ਚੰਡ ਤੂੰ ਇੰਜ ਮਾਰਦਾ ਵੀ ਜਿਵੇਂ ਵੱਡਾ ਸਾਲਾ ਆ। ਕਰੀਮ ਭੁੱਲ ਗਿਆ ਭਾਜੀ? ਫੇਰ ਕਰੀਮ ਆਪਣੀ ਆ, ਉਹ ਹੀ ਆ ਇਹੋ ਜਿਹੇ, ਇਹੋ ਜਿਹੇ ਬੰਦੇ, ਇਹੋ ਜਿਹੇ ਬੰਦੇ ਨੂੰ ਮੇਰੇ ਵਾਲ ਕਿਤੇ ਲਵਾ ਦੇ, ਤੁਰ ਕੇ ਵਿਖਾਈ ਇਹੋ ਜਿਹੇ ਬੰਦੇ ਨੂੰ ਚਾਹ ਲੈਣ ਭੇਜੀਏ ਨਾ, ਰਾਹ ਚ ਕੱਪ ਚ ਪਾ ਲਿਆਂਦਾ। ਹੈਲੋ ਜੀ, ਪਾਣੀ ਖੋਲਿਆ ਸੁੱਕਾ ਹੀ ਬਾਹਰ ਆ ਗਿਆ, ਟੂਟੀ ਖੋਲੀ ਅੱਗੇ ਪਿੱਛੇ ਹੁੰਦਾ ਰਿਹਾ। ਤੇਰਾ ਰਿਸ਼ਤਾ ਸ਼ਾਦੀ ਮੇਰੇ ਹੱਥੀ ਹੋਣੀ, 40 ਵਾਰੀ ਹੁਣ ਤੱਕ ਕਹਿ ਚੁੱਕਾ, ਇਸ ਵਾਸਤੇ ਕਹਿ ਰਿਹਾ ਕਿ ਮੈਂ ਕਨਫਰਮ ਕਰ ਦਿੱਤਾ ਹੈ। ਅੱਛਾ, ਸਮਝ ਆਈ? ਇਹਨਾਂ ਨੂੰ ਤੇਰੀ ਕਦਰ ਦਾ ਕੀ ਪਤਾ ਹੋਵੇ? ਸਹੀ ਗੱਲ, ਤੇਰੀ ਕਦਰ ਦਾ ਮੈਨੂੰ ਪਤਾ। ਮੇਰਾ ਯਾਰ, ਮੇਰਾ ਬਚਪਨ ਦਾ ਲਗੋਟੀਆ, ਸੌਣਾ ਬਹਿਣਾ ਖਾਣਾ ਨਹਿਰਾਂ ਤੇ ਨਹਾਉਣਾ ਇਕੱਠਿਆਂ, ਸਮਝ ਗਿਆ? ਇਹ ਹੁਣ ਕੀ ਚਾਹੁੰਦੇ ਕੀ? ਇਹ ਤੇਰੀ ਜ਼ਮੀਨ ਜਾਇਦਾਦ ਦੇ ਪਿੱਛੇ ਤੇਰੇ ਰਕਬੇ ਪਿੱਛੇ ਪਏ ਹੈ।
ਲੇਕਿਨ ਮੇਰੀ ਗੱਲ ਤੇਰੀ ਗੌਰ ਕਰ। ਅੱਛਾ, ਇਹਨਾਂ ਨੂੰ ਤੇਰੇ ਰਕਬੇ ਦੀ ਕੀ ਕਦਰ? ਨਾ ਨਾ ਹੋਏ, ਕੀ ਜਾਣਣ? ਤੇਰਾ ਰਕਬਾ ਮੈਂ ਦੇਖਿਆ ਹੈ। ਤੇਰੇ ਰਕਬੇ ਦੀ ਕਦਰ ਮੈਨੂੰ ਆ, ਤੇਰਾ ਰਕਬਾ ਅੱਧਾ ਇੱਧਰ ਹੈ, ਅੱਧਾ ਇੱਧਰ ਹੈ, ਵਿਚਕਾਰੋਂ ਇੱਕ ਨਹਿਰ ਜੀ ਨਿਕਲਦੀ ਹੈ, ਉੱਤੇ ਸੈਟਾਂ ਤੇ ਕੁੰਡਲਾਂ ਵਾਲਾ ਘਾਹ ਹੋ ਗਿਆ। ਪੂਰਾ ਰਕਬਾ ਨਹੀਂ ਤੂੰ ਦੱਸ ਰਿਹਾ, ਉਹ ਨਹਿਰ ਟੱਪ ਕੇ ਤਾਂ ਅੱਗੇ ਆਉਂਦੀ ਇੱਕ ਪੱਗ ਡੰਡੀ, ਉਹ ਪੱਗ ਡੰਡੀ ਟੱਪ ਕੇ ਤਾਂ ਅੱਗੇ ਆਉਂਦਾ ਇੱਕ ਕਿੱਲਾ, ਉਹ ਮੈਂ ਇਹਨੂੰ ਦਿੱਤਾ ਹੈ। ਉਹਦੇ ਥੱਲੇ ਇਹਦੇ ਦੋ ਭਾਂਜੇ ਬੰਨੇ, ਔਰ ਇਹ ਕਿੱਲੇ ਦੇ ਲਾਲਚ ਨੂੰ ਉਹਨਾਂ ਨੂੰ ਉਹ ਚੁੰਮਦਾ। ਹੋਰ ਤਾਂ ਤੈਨੂੰ ਮੇਰੀ ਜ਼ਮੀਨ ਦੇ ਬਾਰੇ 'ਚ ਪਤਾ ਹੋਵੇ? ਬਸ ਮੈਂ ਜ਼ਮੀਨ ਤੋਂ ਹੁਣ ਇਸ ਵੇਲੇ ਸਾਈਡ ਤੇ ਖਲੋਤਾ ਹੋਇਆ। ਨਹੀਂ ਮੈਂ ਭਾਈ ਕੋਈ ਭੇਤੀ ਵੀ ਨਾ ਹੋਵੇ, ਹਮੇਸ਼ਾ ਭੇਤੀ ਲੈਂਦਾ ਬੰਦੇ। ਅੱਛਾ ਅੱਛਾ, ਮੈਨੂੰ ਹੁਣ ਦੱਸਣਾ ਕੀ ਕਰਾਂ? ਬੱਚੇ ਮੇਰੀ ਗੱਲ ਸੁਣ ਲਾ, ਇਹ ਤੇਰੀ ਸ਼ਾਦੀ ਮੈਂ ਆਪਣੀ ਕਰਨੀ ਹੈ ਚੌਧਰੀ ਪਿੰਡ ਦਾ, ਉਹਦੀ ਧੀ ਜਵਾਨ ਹੈ। ਉਹ ਕਿਹੜਾ? ਚੌਧਰੀ ਖੱਡਾ। ਅੱਛਾ, ਉਹ ਪਿੰਡ ਦਾ ਮਸ਼ਹੂਰ ਚੌਧਰੀ ਹੈ, ਉਹਦੀਆਂ ਦੋ ਧੀਆਂ ਵਾ, ਜਿਹਦੇ ਨਾਲ ਕਹਾਂਗਾ ਮੈਂ ਕਰ ਦੇਵਾਂਗਾ ਉਹਦੇ ਨਾਲ। ਹਾਂ ਚਲੋ, ਜਿੱਦਾਂ ਤੂੰ ਕਹੇਗਾ। ਵੈਸੇ ਇੱਥੇ ਮੁਹੱਲੇ ਦੇ ਵਿੱਚ ਕੌਣ? ਹੱਕ ਸੱਚ ਹੈ, ਸੱਚੇ ਦੀ ਛੁਰੀ ਤੇ ਝੂਠੇ ਦਾ ਨਾਕੇ। ਤੈਨੂੰ ਕਿੰਨੇ ਗੋਲੀ ਮਾਰਨੀ ਆ? 600 ਦੀ ਗੋਲੀ ਟਗੇ ਦਾ ਮੂੰਹ ਨਹੀਂ। ਬਾਹਰ ਨਿਕਲੇ ਸਿੱਧਾ ਹੀ ਮਾਲੋ ਮਾਲ ਖੋਤੇ ਦੇ ਕੰਨ ਚ ਚੁਗਲੀਆਂ ਕਰਨ ਵਾਲੇ ਆ। ਅਪਰ ਮਾਲ ਜਾ, ਲੋਰ ਮਾਲ ਜਾ, ਜਿੱਥੇ ਜਾ। ਏਡਾ ਮਾੜਾ ਉਸਤਾਦ ਜੀ, ਕੀ ਹੋਇਆ? ਕੇਲਾ ਛਿੱਲਿਆ ਤੇ ਖੱਲੀਆਂ ਪੈ ਗਈਆਂ। ਕੀ ਕਹਤੇ ਸ਼ਗਿਰਦਾ ਇਹਨੂੰ, ਕਿਤੇ ਨੈਣ ਨਾ ਜੋੜੀ, ਕਿਤੇ ਨੈਣ ਨਾ ਜੋੜੀ, ਸਿਰਫ ਪੈਸੇ ਜੋੜੀ,
ਵੱਡੀ ਭੈਣ ਜਵਾਨੇ ਉਹਨੂੰ ਮੇਰੇ ਨਾਲ ਟੋਰੀ ਏਡਾ ਤੂੰ ਨਾ ਜੋੜੀ ਜਾ ਜਾ ਤੇਰੀ ਸੁਣੀ ਗਈ ਕੀ ਜਾ ਜਾ ਸਾਰਿਆਂ ਨੂੰ ਦੱਸ ਦੇ ਚੱਲ ਜਾ ਕੀ ਸੁਣੀ ਚੱਲ ਜਾ ਉਹ ਤੁਸੀਂ ਜਾਣਾ ਭਾਈ ਰਾਤੀ ਬਿਮਾਰ ਹੋਇਆ ਡਾਕਟਰ ਕੋ ਗਿਆ ਅੱਛਾ ਡਾਕਟਰ ਨੇ ਥੋੜੀ ਜਿਹੀ ਸੂਈ ਅੰਦਰ ਵਾੜ ਕੇ ਟੀਕਾ ਪਿੱਛੇ ਖਿੱਚਿਆ ਇਹ ਟੀਕੇ ਦੇ ਵਿੱਚ ਕਿੱਥੇ ਇਹੋ ਜਿਹੇ ਜੋਗੀ ਕੋਈ ਸੱਪ ਫੜਿਆ ਨੀ ਨਾ ਬੀਨ ਨਾਲ ਚਾਹ ਠੰਡੀ ਕਰਦਾ ਰਹਿੰਦਾ ਇਹੋ ਜਿਹੇ ਬੰਦੇ ਨੂੰ ਤਾਂ ਲੋਕੀ ਬੰਦਾ ਗਿਣਦੇ ਨੀ ਕੈਸੇ ਉਸਤਾਦ ਜੀ ਮਤਲਬ ਕੋਈ ਲੇਬਰ ਗਿਣਨ ਡਿਆ ਕੋਈ ਬੰਦੇ ਗਿਣਨ ਡਿਆ ਨਾ ਇਹੋ ਜਿਹੇ ਨੂੰ ਗਿਣਦੇ ਨੀ ਇੱਕ ਦੋ ਤਿੰਨ ਚਾਰ ਤੂੰ ਤੇ ਇਧਰੋ ਛੇ ਸੱਤ ਅੱਠ ਇਹੋ ਜਿਹਾ ਬੰਦਾ ਨਵੇਂ ਪਲਾਜ਼ੇ ਚੋਂ ਨਿਕਲੇ ਨਾ ਬੰਦੇ ਕਹਿੰਦੇ ਹੋਏ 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 ਇੱਥੇ ਵੀ ਅੱਗ ਲੱਗ ਗਈ ਹੈ ਸੜੇ ਸੜੇ ਬੰਦੇ ਬਾਹਰ ਆ ਰਹੇ ਆ ਏਡਾ ਮਾੜਾ ਏਡਾ ਮਾੜਾ ਵੀ 125 ਨੂੰ ਕਿੱਕ ਮਾਰੀ ਦੋ ਦਿਨ ਬਾਅਦ ਲੱਭਾ ਇਹਨਾਂ ਵੱਲੋਂ ਏਡਾ ਮਾੜਾ ਏਡਾ ਮਾੜਾ ਮੰਜੀ ਤੇ ਲੰਮਾ ਪਿਆ ਢਿੱਡ ਤੇ ਜਲੇਬੀਆਂ ਰੱਖ ਕੇ ਕਹਿੰਦਾ ਉਹ ਮੇਰੀਆਂ ਕੋਈ ਆਂਦਰਾਂ ਕੱਢ ਗਿਆ ਭਾਈ ਜਲੇਬੀਆਂ ਕੱਢਣ ਦਿਆ ਅੱਗੇ ਬਾਹ ਕਰਕੇ ਕਹਿੰਦਾ ਇੱਥੇ ਦਿਲ ਜਲੇ ਲਿਖਦੇ ਅੱਗੇ ਤੇਰਾ ਮੂੰਹ ਸੜਿਆ ਇੱਥੇ ਵੀ ਦਿਲ ਜਲੇ ਏਡਾ ਮਾੜਾ ਏਡਾ ਮਾੜਾ ਕਿੱਦਾਂ ਮਾੜਾ ਸ਼ਗਿਰਦਾ ਸ਼ਵਾਰਮਾ ਲੈ ਕੇ ਦਿੱਤਾ ਤੇ ਚੂਪਣ ਲੱਗ ਪਿਆ ਓਏ ਹੋਏ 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 ਓਏ ਹੋਏ ਹੋਏ ਜੋਗੀ ਭੱਠੇ ਤੇ ਗਿਆ ਹੈ ਇੱਟਾਂ ਵਾਲੇ ਭੱਠੇ ਤੇ ਅੱਛਾ ਕਹਿੰਦਾ 500 ਇੱਟ ਲੜਾਈ ਵਾਲੀ ਦੇ ਦਿਓ ਲੜਾਈ ਅੱਛਾ ਜੀ ਤੁਸੀਂ ਤੇ ਦਰਜ਼ੀ ਨੂੰ ਸਾਰੀ ਜ਼ਿੰਦਗੀ ਕਲੇਮ ਨਹੀਂ ਕੀਤਾ ਹੋਣਾ ਕਿ ਆ ਸੂਟ ਮੈਨੂੰ ਤੰਗ ਹੈ ਤੁਹਾਡੀ ਵੀ ਜ਼ਿੰਦਗੀ ਦੀ ਖੁਆਇਸ਼ ਹੋਏਗੀ ਕਿ ਧੋਬੀ ਮੇਰਾ ਸੂਟ ਧੋ ਦੇਵੇ ਏਡਾ ਮਾੜਾ ਐਸੀ ਉਹ ਏਡਾ ਮਾੜਾ ਉਹ ਅੰਦਰ ਨਾਲ ਹੀ ਕੋਈ ਨਹੀਂ ਸਾਰਾ ਧਾਗੇ ਦਾ ਕੰਮ ਹੋਇਆ ਧਾਗੇ ਦਾ ਕੰਮ ਹੈਂਡਮੇਡ ਅੱਛਾ ਇਕੱਲਾ ਮਾੜਾ ਨਹੀਂ ਹਾਂ ਇਹਦੀਆਂ